ਫੌਤਗੀ ਤੇ ਜਿਹੜੇ ਵੇਲੇ ਅਸਾਂ ਵੇਨੇ ਹੈ ਨਾ ਤੇ ਬੰਦਾ ਜਿਹੜਾ ਅਣਜਾਣੂ ਹੋਵੇ ਉਹ ਡੇ ਤੇ ਕਿਹੜਾ ਰੋਂਦਾ ਬੈਠੇ ਵਾਲੋ ਕੋ ਗੱਲ ਨਾਲ ਲਾ ਕੇ ਦੇ ਮਾਲਿਕ ਦੀ ਮਰਜ਼ੀ ਹੈ ਅੱਜ ਫਕੀਰ ਵੀਰਾ ਈ ਤਰੀਕੇ ਨਾਲ ਜ਼ਿਕਰ ਸੁਣੋ ਬੰਦਾ ਉਡੋ ਆਵੇ ਜੋ ਸਹੀ ਕਰੀ ਭਾਈ ਕਰੀ ਨਹੀਂ ਸਾਹਿਬਾ ਉਹ ਆਖੇ ਯਾਰ ਜਿਹੜਾ ਹੁਸੈਨ ਕੁਝ ਲੱਗਦਾ ਹਾ ਜਿਹੜਾ ਰੋਂਦਾ ਬੈਠਾ ਅੱਲਾ ਤੁਹਾਡੀ ਯਾਦੀ ਕਰੇ ਇੱਕ ਮੌਤ ਲੱਥੀ ਅਸਮਾਨ ਵਿੱਚੋਂ ਲੱਥੀ ਹੁਸੈਨ ਦੇ ਵਿਹੜੇ ਇੱਕ ਮੌਤ ਲੱਥੀ ਅਸਮਾਨ ਵਿੱਚੋਂ ਆ ਲੱਥੀ ਹੁਸੈਨ ਦੇ ਵਿਹੜੇ ਹੁਸੈਨ ਨੇ ਪੁੱਛਿਆ ਮੌਤ ਕਿਨੂੰ ਤੂੰ ਕੰਮ ਕਰੇਂਦੀ ਏ ਕਿਹੜੇ ਉਹ ਮੌਤ ਨੇ ਬੱਤ ਜਵਾਬ ਦਿੱਤਾ ਮੈਂ ਸੁਣ ਕਰੇਂਦੀਆਂ ਵਿਹੜੇ ਹੌਸਲਾ ਮੌਤ ਨੇ ਬੱਤ ਜਵਾਬ ਦਿੱਤਾ ਮੈਂ ਸੁਣ ਕਰੇਂਦੀਆਂ ਵਿਹੜੇ ਮੈਂ ਉਹਦੇ ਦਰ ਤੇ ਆ ਗਈਆਂ ਜਿਹੜਾ ਬਚੜੇ ਦੇ ਸੀ ਕਿਹੜੇ ਉਹ ਤੇਰੇ ਬੱਚੇ ਜਿਵੇਂ ਹੁਸੈਨ ਅਲੀ ਦਾ ਲਾਲਾ ਨਬੀ ਦਾ ਨਵਾਸਾ ਹੁਸੈਨ ਵੱਲ ਮੌਤ ਨੂੰ ਧੜਕਾ ਨਹੀਂ ਦਿੱਤਾ ਹੁਸੈਨ ਨੇ ਵੱਲ ਜਵਾਬ ਦਿੱਤਾ ਮੈਂ ਬਚੜਾ ਹਾਂ ਪਾਕ ਅਲੀ ਦਾ ਉਹ ਤੂੰ ਮੰਗਦੀ ਜੁਲ ਮੈਂ ਦੇਂਦਾ ਜੁਲਾ ਇਹ ਦਰ ਹੈ ਸਖੀ ਇਬਨ ਸਖੀ ਦਾ ਉਹ ਮੈਂ ਪੁੱਤਰ ਫਿਰਾ ਬਚੜੇ ਦੇ ਸਾਂ ਇਹ ਫੈਸਲਾ ਹੈ ਜ਼ਿੰਦਗੀ ਦਾ ਇਹ ਜੋੜਾ ਪੁੱਤਰਾਂ ਦਾ ਕਬੂਲ ਜਕਰ ਇਹ ਤੋਹਫਾ ਹੈ ਬਤੂਲ ਦੀ ਧੀ ਦਾ ਇਹ ਜੋੜੀ ਜ਼ੈਨਬ ਦੀ ਆਈ ਅਬਾਸ ਮੇਰਾ ਭਰਾਈ ਅਕਬਰ ਮੇਰਾ ਪੁੱਤਰ ਈ ਅਸਗਰ ਮੇਰਾ ਲਾਲ ਈ ਕਾਸਿਮ ਮੇਰਾ ਸੇਰੀਆਂ ਵਾਲਾ ਦਮਾਦ ਤੇ ਭਤਰੀ ਜਾਈ ਅਰਮਾਨ ਈ ਚੀਜ਼ ਦਾ ਏ ਤਪਦੇ ਦੁਪਹਰ ਹਨ ਹਾਰ ਦਾ ਮਹੀਨਾ ਹਾ ਇਕੈਠ ਹਿਜਰੀ ਹੈ ਕਰਬਲਾ ਦੀ ਤਪਦੀ ਜ਼ਮੀਨ ਈ ਹਰ ਪਾਸੇ ਰੇਤ ਹੀ ਰੇਤ ਈ ਇੱਕੋ ਜ਼ਹਰਾ ਦਾ ਲਾਲ ਜਿਵੇਂ ਕਾਰੀਏ ਕੁਰਾਨ ਰਹਿਲ ਵਿੱਚ ਕੁਰਾਨ ਰੱਖੇਂਦੇ ਹੁਸੈਨ ਪੁੱਤਰ ਕੋ ਹੱਥਾਂ ਤੇ ਜਾਤੀ ਖੜੇ ਪਾਣੀ ਨਹੀਂ ਮੰਗਦਾ ਪਿਆ ਤੇਰੇ ਹੰਝੂ ਦੀ ਕਸਮ ਹੈ ਪੁੱਤਰ ਚਾਏ ਸਾਹਮਣੇ ਨਸਲੀ ਹੋਵੇ ਨਾ ਤਾਂ ਦਰਦ ਥੀਵੇ ਹਾ ਉਹਨੇ ਵਿੱਚੋਂ ਹੇਕਾ ਦੇ ਇਹਦਾ ਅਕਬਰ ਟੁਰ ਗਏ ਕੁਰਾਨ ਚਾਏ ਜੰਗ ਬੰਦ ਕਰਾਵਣਾ ਚਾਹੁੰਦੇ ਪਿਆ ਦੇ ਹਾ ਹਾ ਸਫੀਨ ਵਿੱਚ ਕੁਰਾਨ ਆਇਆ ਹਾ ਜੰਗ ਬੰਦ ਥਈ ਆਈ ਉਹਨੇ ਵਿੱਚੋਂ ਇੱਕ ਬੇਗੈਰਤਾ ਦੇ ਹੁਸੈਨ ਕੁਰਾਨ ਚਾਈ ਹੁਸੈਨ ਫਰਮੈਂਦੇ ਮੈਂ ਕੁਰਾਨ ਨਹੀਂ ਚਾਇਆ ਮੈਂ ਕਾਰੀਏ ਕੁਰਾਨ ਚਾਇਆ ਹੋ ਰੋਮਣ ਵਾਲਾ ਬਚੜਾ ਜਿਹੜੇ ਵੇਲੇ ਆਖੇ ਕੁਰਾਨ ਚਾਇਆ ਹੁਸੈਨ ਆਖੇ ਉਹਨੇ ਆਖੇ ਕਿਹੜਾ ਕੁਰਾਨ ਏ ਆਪਨੇ ਫਰਮਾਇਆ ਮੈਂ ਕਾਰੀਏ ਕੁਰਾਨ ਚਾਇਆ ਉਹਨੇ ਆਖੇ ਕਿਹੜਾ ਕੁਰਾਨ ਦਾ ਕਾਰੀ ਆਪਨੇ ਹੀ ਮੈਂ ਚਿਹਰੇ ਤੋਂ ਕੱਪੜਾ ਲਹਾਏ ਫਰਮਾਇਆ ਇਹ ਦੇਖੋ
ਬਖਤੀ ਦਾ ਤੇ ਚਾਵੇਂ ਦਾ ਦਈ ਬਖਤਿਆਰ ਕਾਕੀ ਮਾ ਦੇ ਢਿੱਡ ਚ 15 ਪੜ੍ਹੇ ਹਨ ਸਿਪਾਰੇ ਤੂੰ 15 ਦਈ ਮੈਂ ਸਾਰਾ ਕੁਰਾਨ ਅਦਾ ਮਗਰ ਇਹ ਵੀ ਮਨ ਤੇਰੀ ਨਸਲੇ ਪਾਕ ਮੈਂ ਹੈ ਬੱਚਾ ਬੱਚਾ ਨੂਰ ਕਾ ਤੂੰ ਹੀ ਐਨੇ ਨੂਰ ਤੇਰਾ ਸਭ ਘਰਾਨਾ ਨੂਰ ਕਾ ਬਛੜਾ ਇਵੇਂ ਅਸਗਰ ਕੋ ਬੁਲੰਦ ਕੀਤੇ ਨੇ ਚਾਹੀਦਾ ਇਹ ਹਾ ਕੋਈ ਪਾਣੀ ਦੀ ਪਿਆਲੀ ਚੜੇ ਮੈਨ ਹਾ ਇੱਕ ਬੇਗੈਰਤ ਕਮਾਨ ਸਿੱਧਾ ਕੀਤੇ ਵਿੱਚ ਤੀਰ ਰੱਖੇ ਕਿਉਂ ਕੁਛ ਮੇਰੂ ਕੋ ਆਖਿਆ ਹਾ ਤੇ ਕੋ ਮੂੰਹ ਮੰਗਿਆ ਇਨਾਮ ਘਿਨਵਾ ਡੇਸਾਂ ਹੁਣ ਮੈਂ ਦੋੜੀ ਖਾਏ ਜਿਵੇਂ ਸ਼ਿਕਾਰੀ ਸ਼ਿਕਾਰ ਡੇ ਦੇ ਵੱਲ ਨਿਸ਼ਾਨਾ ਬਧਦੇ ਹੁਣ ਜਿਹੜੇ ਵੇਲੇ ਅਸਗਰ ਦਾ ਗੱਲ ਡਿੱਠੇ ਤੇ ਅਸਗਰ ਦੇ ਗੱਲ ਚੋਂ ਕੁਰਾਨ ਦੀ ਆਵਾਜ਼ ਨਿਕਲੀ ਹੈ ਉਹ ਜਿਹੜੇ ਔਲਾਦ ਵਾਲੇ ਬੈਠੇ ਵੇ ਸਾਲਾ ਪੁੱਤਰਾਂ ਦੇ ਸਿਹਰੇ ਦੇਖੋ ਜਿਵੇਂ ਇਹ ਪਰਨੇ ਦਾ ਪੇ ਤੁਸਾਂ ਵੀ ਪੁੱਤਰ ਪਰਨਾਓ ਤੁਸਾਂ ਵੀ ਖੁਸ਼ੀਆਂ ਦੇਖੋ ਰੋਵਣ ਵਾਲਾ ਬਾਲਾ ਜਿਹੜੇ ਵੇਲੇ ਇਵੇਂ ਡਿੱਠੇ ਸੀ ਤੇ ਅਸਗਰ ਦਾ ਨਰਮ ਗੱਲ ਹਾ ਉਹਦੇ ਹੱਥ ਵਿੱਚੋਂ ਤੀਰ ਢਾਏ ਪਏ ਕਮਾਨ ਤਰੁੱਟ ਪਈ ਏ ਸ਼ਿਮੇਰਾ ਦੇ ਕਿਉਂ ਨੀ ਵੀ ਮਰਦਾ ਅਦੇ ਕਿਵੇਂ ਮਾਰਾ ਬਾਲ ਛੋਟਾ ਏ ਤੀਰ ਵੱਡਾ ਏ ਬਾਲ ਦਾ ਵਜ਼ਨ ਥੋੜਾ ਏ ਤੀਰ ਦਾ ਵਜ਼ਨ ਜ਼ਿਆਦਾ ਏ ਕਿਵੇਂ ਮਾਰਾ ਉਚੇ ਵਿੱਚੋਂ ਸ਼ਰਾਬ ਦੀ ਕੁੱਪੀ ਕੱਢੀਏ ਅਦੇ ਹੁਰਮੁਲ ਨੇੜਿਆ ਚੱਲ ਨੇੜੇ ਆਏ ਅਦੇ ਇਹ ਘਣ ਪੀ ਡਰ ਗਈ ਮੇਰਾ ਅੱਲਾ ਈ ਮਚਮੇ ਵਿੱਚ ਕੋਈ ਸ਼ਰਾਬੀ ਨਾ ਬੈਠਾ ਹੋਵੇ ਉਹ ਕੋਈ ਥੱਲੇ ਦਾ ਬੈਠੇ ਤਾਂ ਇਵੇਂ ਸਮਝੇ ਮੈਂ ਉਹਦੇ ਪੇਰੇ ਵਿੱਚ ਆਪਣੀ ਪੱਗ ਬੈਠਾ ਰੂ ਲੈ ਲਾ ਅੱਜ ਦੇ ਬਾਅਦ ਸ਼ਰਾਬ ਨਾ ਪੀਵੀ ਕਿਉਂਕਿ ਅਸਗਰ ਦਾ ਕਾਤਿਲ ਸ਼ਰਾਬੀ ਹਾਵੀ ਅਸਗਰ ਦਾ ਕਾਤਿਲ ਸ਼ਰਾਬੀ ਹਾਵੀ ਈ ਸ਼ਰਾਬ ਦੇ ਨਸ਼ੇ ਵਿੱਚ ਮੇਰਾ ਪਿਆਰਾ ਪੁੱਤਰਾ ਕਮਾਨ ਚ ਤੀਰ ਰੱਖੇ ਇਡੋ ਤੀਰ ਚਲਾਵਣ ਪੇ ਮੈਂ ਅੱਖ ਬੰਦ ਕਰਕੇ ਪੜ੍ਹਦਾ ਉਡੋ ਮਾਲ ਲੈ ਲਾ 70 ਕਦਮ ਦੇ ਫਾਸਲੇ ਤੇ ਖੜੀ ਐ ਖੈਮੇ ਵਿੱਚ ਖੜੀ ਐ ਉਹ ਤੇਰੀ ਮੇਰੀ ਮਾਂ ਤਾਂ ਡਾਕਟਰ ਕੁਆ ਦੀ ਅਵੇ ਡਾਕਟਰ ਹੌਲੇ ਟੀਕਾ ਲਵੀ ਅਵੇ ਮੇਰਾ ਪੁੱਤਰ ਮਾਸੂਮ ਏ ਅਸਗਰ ਕਨੇ ਕਿਹੜਾ ਮਾਸੂਮ ਹਾ ਜਿਹੜੇ ਵੇਲੇ ਮਾਂ ਡਿੱਠੇ ਹਫੀਜ਼ੁਰ ਰਹਿਮਾਨ ਖੈਮੇ ਵਿੱਚ ਬੀਬੀ ਉਥਈ ਆਦੀ ਅਸਗਰ ਹੱਲੀ ਨਾ ਤੀਰ ਤੇਰਾ ਏ ਲੱਗੇ ਵੀ ਤੇ ਕੋ ਹੁਸੈਨ ਕੋ ਨਾ ਲੱਗੇ ਬਤੂਲ ਦਾ ਲਾਲ ਮੈਂ ਨਿਮਾਣੀ ਮਾਂ ਦਾ ਦਿਲ ਬਰਦਾਸ਼ ਨਾ ਕਰੇ ਸੀ ਆ ਹੌਸਲੇ ਨਾਲ ਸੁਣਾਏ ਉਹ ਰੱਤ ਰੋਵਣ ਵਾਲੋ ਜਿਹੜੇ ਵੇਲੇ ਈ ਕਮੀ ਨੇ ਕਮਾਨ ਚੋ ਤੀਰ ਕੱਢੇ ਗਰਦਨ ਚ ਤੀਰ ਲੱਗੇ ਅਜ ਬਾਹੋ ਕਾ ਓਜ਼ੋਨ ਏ ਲਲ ਓਜ਼ੋਨ ਇੱਡੋ ਲੱਗੇ ਤੇ ਇੱਡੋ ਨਿਕਲੇ ਉਹ ਤੁਸਾਂ ਰੋ ਪੇ ਵੇ ਜ਼ਮੀਨ ਕਰਬਲਾ ਕੰਬੀ ਏ ਚਲੇ ਜ਼ਮੀਨ ਕੰਬੀ ਏ ਹੁਸੈਨ ਜ਼ਮੀਨ ਤੇ ਪੇਰ ਮਾਰ ਕੋਆ ਦੇ ਤੂੰ ਕਰਬਲ ਹਈ ਮੈਂ ਸੈਯਦ ਹਾਂ ਮੈਂ ਕਰ ਜਾਗਾ ਪਰਵਾਜ਼ ਮੇਰਾ ਉਜੜਨ ਵਸਣ ਖਾਲਕ ਦੇ ਇੱਕ ਰਾਤ ਵਿੱਚੋਂ ਕੋਈ ਰਾਜ਼ ਏ ਉਹ ਮੈਂ ਪਾਕ ਨਬੀ ਦਾ ਨਵਾਸਾ ਹਾਂ ਮੈਂ ਕੋ ਆਪਣੇ ਕਾਲ ਤੇ ਨਾਜ਼ ਏ ਮੈਂ ਕੋ ਦੇਖ ਕੇ ਮਾਲਾ ਕੁਲ ਮੌਤ ਨਾਰਾ ਲੈ ਸੀ ਕਿ ਹੁਸੈਨ ਜ਼ਿੰਦਾਬਾਦ